ਕਿਸਾਨ ਭਰਾਵੋ, ਸਰ੍ਹੋਂ ਦੀ ਵਾਢੀ ਚੱਲ ਰਹੀ ਹੈ ਅਤੇ 2-4 ਦਿਨ ਤੱਕ ਕੱਢਾਂਗੇ ਅਤੇ 10-11 ਤਰੀਕ ਤੱਕ ਕਣਕ ਨੂੰ ਵੀ ਕੱਟਰ ਲੱਗ ਜਾਣਾ, ਵਾਢੀ ਸਟਾਰਟ ਹੋ ਜਾਣੀ ਆ। ਪਿਛਲੀਆਂ ਕੁਝ ਵੀਡੀਓ 'ਚ ਆਪਾਂ ਖੇਤ ਦੇ ਵਿੱਚ ਖੜ ਕੇ ਬਣਾਈਆਂ, ਪਿਛਲੇ ਵਾਰ ਵੀ ਅਤੇ ਇਸ ਵਾਰ ਵੀ ਕੁਛ ਵੀਰਾਂ ਦੇ ਨਾ ਡਾਊਟ ਸੀਗੇ, ਕਮੈਂਟ ਕਰ ਦਿੰਦੇ ਆ ਕਿ ਬਾਈ ਜੀ ਤੁਸੀਂ ਖੇਤ ਦੇ ਵਿੱਚ ਦਰੱਖਤ ਨਹੀਂ ਹੈਗਾ, ਝੋਨਾ ਲੱਗਣ ਕਰਕੇ ਦਰੱਖਤਾਂ ਦੀ ਕਮੀ ਪੈ ਗਈ। ਮੈਂ ਕਿਸੇ ਦੇ ਖੇਤ 'ਤੇ ਤਾਂ ਕੁਛ ਕਹਿ ਨਹੀਂ ਸਕਦਾ, ਪਰ ਆਪਣੇ ਖੇਤ 'ਤੇ ਮੈਂ ਤੁਹਾਨੂੰ ਦਰੱਖਤ ਦਿਖਾ ਦਿੰਦਾ ਕਿ ਆਹ ਜਿਹੜਾ ਆਪਣਾ ਬਰਾਨੀ ਏਰੀਆ, ਥੋੜ੍ਹਾ ਜਿਹਾ ਖੁਸ਼ਕ ਏਰੀਆ ਲਾ ਲਓ, ਨਰਮੇ ਵਾਲਾ ਬਾਂਹ ਲਾ ਲਓ, ਸਰ੍ਹੋਂ ਵੀ ਲਾਈ ਸੀ, ਅਤੇ ਇਹਦੇ 7 ਕਿੱਲੇ ਦੇ ਪਲਾਟ ਦੀ ਬਾਉਂਡਰੀ 'ਤੇ 23 ਦਰੱਖਤ ਹੈ ਜੀ, ਅਤੇ ਮੈਂ ਤੁਹਾਨੂੰ ਵੀਡੀਓ ਰਾਹੀਂ ਵੀ ਦਿਖਾਉਣਾ। ਇੱਥੋਂ ਆਪਣੀ ਬਾਉਂਡਰੀ ਸ਼ੁਰੂ ਹੁੰਦੀ ਹੈ ਜੀ, ਇਹ 6 ਡੇਕਾਂ ਲੱਗੀਆਂ ਹੋਈਆਂ ਜੀ ਨੇੜੇ ਨੇੜੇ, ਅਤੇ ਇੱਧਰ ਫਿਰ ਡੇਕਾਂ ਸੁਹੰਜਣੇ ਅਤੇ ਇੱਕ ਵਾਰ ਕਹਿਣ, ਇਹ ਲਗਭਗ ਇਸ ਖਾਲ ਦੇ ਉੱਪਰ 16 ਦਰੱਖਤ ਆ, ਅਤੇ ਇੱਧਰ ਮੈਂ ਨੇੜੇ ਵੀ ਦਿਖਾ ਦੇਣਾ। ਆਹ 2 ਨਵੇਂ ਲਾਏ ਸੀਗੇ ਇਸ ਵਾਰ, ਕੇਲਾ ਅਤੇ ਨਾਲ ਉਹਦੇ ਵਰਕੈਣ, ਅਤੇ ਇੱਕ ਆਹ ਡੇਕ ਲਾਈ ਸੀਗੀ, 2 ਡੇਕਾਂ ਇਹ, 1 ਡੇਕ ਉੱਧਰ ਅਤੇ 1 ਡੇਕ ਉੱਧਰ ਲੱਗੀ ਹੋਈ ਹੈ। ਟੋਟਲ 23 ਦਰੱਖਤ ਆ ਨਰਮੇ ਵਾਲੇ ਬਾਂਹ 'ਚ ਲੱਗੇ ਹੋਏ, ਅਤੇ 8 ਦਰੱਖਤ ਆਪਣੇ ਝੋਨੇ ਵਾਲੇ ਬਾਂਹ ਦੇ ਵਿੱਚ ਆ। ਅਤੇ ਮੈਂ ਆਪਦੀ ਕੋਈ ਤਾਰੀਫ ਨਹੀਂ ਕਰ ਰਿਹਾ, ਮੈਂ ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਬੇਨਤੀ ਕਰ ਰਿਹਾ ਕਿ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਲੱਗੇ ਹੋਏ ਦਰੱਖਤ ਦੀ ਛਾਂ ਆਪਦੇ 'ਚ ਨਹੀਂ ਪੈਂਦੀ, ਉੱਤਰ ਵਾਲੀ ਸਾਈਡ ਲਾ ਲਓ, ਅਤੇ ਉੱਤਰ ਵਾਲੀ ਸਾਈਡ ਜੇ ਤੁਹਾਡੇ ਖੇਤ ਦੇ ਖਾਲ ਹੈ ਜਾਂ ਨਹਿਰ ਹੈ ਜਾਂ ਦਰੱਖਤ ਪਹੀ ਹੈ ਰਾਗ ਆ, ਤਾਂ ਉਹਦੀ ਛਾਂ ਤੁਹਾਡੇ ਬਾਹਰ ਪੈਣੀ ਹੈ ਖੇਤ ਤੋਂ, ਅਤੇ ਕੋਈ ਫਸਲ ਦਾ ਨੁਕਸਾਨ ਨਹੀਂ ਹੋਊਗਾ। ਜਿਵੇਂ ਜਿਵੇਂ ਦਰੱਖਤ ਉੱਪਰ ਜਾਊਗਾ, ਖੇਤ ਦੇ ਵਿੱਚ ਕਿਸੇ ਫਸਲ ਦਾ ਕੋਈ ਨੁਕਸਾਨ ਨਹੀਂ ਕਰੂਗਾ, ਤੁਸੀਂ ਲਾ ਸਕਦੇ ਹੋ।